धन गुरु रामदास जी, धन गुरु रामदास जी, धन गुरु रामदास जी, धन गुरु रामदास जी, सारी संगत प्यार ना लखो ने जी, धन बाबा दीप सिंह जी, वडभागी साध संग प्राप्त तिन भेटत दुरमत खोई, तिन की तूर नानक दास बंछे, जिन हर नाम हृदय परोई। अज सतगुरां ने फिर साढ़े ते अपनी बख्शिश का बूहा खोल के सानू अपनी गोद दे विच बिठाया। सारे परिवारक मैंबरां नू मैं बेनती करदा, जिहड़े जिहड़े अजे तक संगत विच नहीं बैठे, उहनां नू वी तुसी प्रेरणा दे के आवाज़ मार के संगत दे विच बिठाओ। एक घड़ियां हथों जान ना देना, ये मेरी बेनती। एक एक सैकेंड बड़ा कीमती हुंदा है, ते मेरी बेनती एक एक सैकेंड यतन करो, साडा गुरु दे लेखे विच लगे आखो वाहिगुरु जी, वाहिगुरु जी, धन गुरु रामदास जी, धन गुरु रामदास जी, प्यार नाल सारे आखो ने जी, धन बाबा दीप सिंह। अज दी इस परिवारक मीटिंग दी मैं प्रारंभता करा। चंगे काम निरंतरता दे नाल करदे रहना चाहिए, चंगे काम निरंतरता दे नाल करदे रहना चाहिए। कोई अपमान करे तुहाडा, कोई सन्मान करे, इहदी परवाह ना करो। पर मेरा एक निजी विश्वास है, जदों तुसी निरंतरताई दे नाल चंगे काम करदे जाओगे ना प्यारेओ, दुनिया दे लोग अपमान करन सन्मान करन कोई फर्क नहीं पैना, पर गुरु रामदास बाबा दीप सिंह जी तुहाडा सन्मान जरूर करनगे। आखो वाहिगुरु जी, वाहिगुरु जी, धन गुरु रामदास जी, धन गुरु रामदास जी, प्यार नाल सारे आखो ने जी, धन बाबा दीप सिंह। और सच्ची गल है, इस लोक विच ही नहीं, जदों तों गुरु रामदास जी दियां नजरां विच सन्मान प्राप्त कर लिया, ते इस लोक दे विच ही सुख नहीं पर लोक विच भी प्यारिया, तेरा कोई वाल विंगा नहीं कर सकदा। खो धन गुरु रामदास जी, धन गुरु रामदास जी, प्यार नाल सारे आखो धन बाबा दीप सिंह जी। अगली गल इह भी बड़ी प्यारी है, और एक एक गल नूं अपने खरदे दे विच वसायो, मेरी बेनती है। एक एक गल वक्त दे कोलों हारिया जां जित्तिया नहीं जांदा, वक्त दे कोलों कदी भी हारिया जां जित्तिया नहीं जांदा, वक्त दे कोलों हमेशा सिखिया जांदा। आखो वाहिगुरु जी, वाहिगुरु जी, जिहो जिहा भी वक्त है ना, उस वक्त दे कोलों कुछ ना कुछ सिख, कुछ ना कुछ गुण ग्रहण कर। जिहो जिहा भी वक्त चल रहा, चंगा चल रहा, माड़ा चल रहा, उतराई वाला चल रहा वक्त, चढ़ाई वाला चल रहा, दुख वाला सुख वाला, हर पल तो कुछ ना कुछ सिख। जे कोई मन ले सौखा समा आ गया लाइफ दे विच, ओदे तो भी सिख की सीखना। ये सौखा समा आया केड़े कारण करके, वो कारण मैं होर वधाउणे ने, ते जे कोई दुख दा समा आया ओदे तो भी सिख, दुख मैनू क्यों आए ने, क्योंकि दद्दा दोष ना देहूं किसे, दोष कर्मा अपने, जो मैं किया सो मैं पाया, दोष ना दीजे अवर जाना। जे कोई दुख दा समा आया ना, वो भी फिर सोच ये क्यों बनया मेरे उत्ते हो जिया समा, ते अगे तो मैं वो गलती लाइफ विच नहीं करनी। कोई भी समय, ये मेरी बेनती, वक्त दे कोलों हमेशा सिखिया ही जांदा है, वक्त दे नाल हारिया या जितया नहीं जांदा, वक्त दे कोलों हमेशा सिखिया जांदा है। ते जिहड़ा वक्त दे कोलों सिखदा जांदा है ना, फिर ओदी तरक्की कोई भी दुनिया दी ताकत रोक नहीं सकदी। आखो धन गुरु रामदास जी, धन गुरु रामदास जी, धन गुरु रामदास जी, धन गुरु रामदास जी, प्यार नाल सारे आखो ने जी, धन बाबा दीप सिंह जी, फिर आखो धन बाबा दीप सिंह जी। प्रेम इहदे बड़े अर्थ ने, परे मैं नूं परे कर दित्ता उह वी प्रेम बन गया। प्रेम दे बड़े ही अर्थ ने, भावे अखर ढाई ने पर अर्थ बड़े बनते ने। प्रेम दा एक ए भी अर्थ बनता, पता की प्रेम दा अर्थ, जिदे नाल तू प्रेम करना है ओनू इन्ना अपना बना लिया कि ओदे कोलों कुछ भी छुपाउण दी लुकाउण दी लोड़ ना रही, ते दूजे नू अपना इन्ना मन लिया कि जिवें ओ
ਤੂੰ ਹੀ ਹੈ ਆਖੋ ਵਾਹਿਗੁਰੂ ਜੀ ਵਾਹਿਗੁਰੂ ਜੀ ਜਿਵੇਂ ਤੂੰ ਉਹ ਹੀ ਹੈ ਉਹ ਤੂੰ ਹੀ ਹੋਈ ਹੈ ਬਸ ਦੋਨਾਂ ਵਿੱਚ ਕੋਈ ਫਰਕ ਰਹਿ ਹੀ ਨਹੀਂ ਗਿਆ ਇਹ ਦੁਨਿਆਵੀ ਪ੍ਰੇਮ ਵਿੱਚ ਵੀ ਵੇਖ ਲਓ ਤੇ ਭਾਵੇਂ ਪਰਮਾਰਥ ਦੇ ਪ੍ਰੇਮ ਵਿੱਚ ਵੀ ਵੇਖ ਲਓ ਪਿਆਰਿਓ ਜੇ ਹੁਣ ਪਰਮੇਸ਼ਰ ਸਾਈਂ ਗੁਰੂ ਰਾਮਦਾਸ ਜੀ ਨਾਲ ਪ੍ਰੇਮ ਲਾ ਹੀ ਲਿਆ ਉਹਦੇ ਕੋਲੋਂ ਕੀ ਲੁਕੋ ਉਹਨੂੰ ਤੇ ਵੈਸੇ ਸਭ ਕੁਝ ਪਤਾ ਹੈ ਪਰ ਉਹਦੇ ਕੋਲੋਂ ਕੁਝ ਲੁਕਾਉਣ ਦੀ ਕੋਸ਼ਿਸ਼ ਵੀ ਨਾ ਕਰ ਤੇ ਇੰਨਾ ਪ੍ਰੇਮ ਦੇ ਵਿੱਚ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਨੂੰ ਆਪਣਾ ਬਣਾ ਲੈ ਏਦਾਂ ਲੱਗੇ ਜਿਵੇਂ ਤੂੰ ਉਹ ਤੇ ਉਹ ਤੂੰ ਆਖੋ ਵਾਹਿਗੁਰੂ ਜੀ ਵਾਹਿਗੁਰੂ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜਿਵੇਂ ਉਹ ਤੂੰ ਤੇ ਤੂੰ ਉਹ ਬਣ ਗਏ ਪ੍ਰੇਮ ਗੁਰੂ ਰਾਮਦਾਸ ਕਿਰਪਾ ਕਰਨ ਬਖਸ਼ਿਸ਼ ਕਰਨ ਰਹਿਮਤ ਕਰਨ ਇਹੋ ਜੀ ਪ੍ਰੇਮ ਭਗਤੀ ਸਾਡੀ ਝੋਲੀ ਵਿੱਚ ਪਾਉਣ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਪਿਆਰ ਨਾਲ ਸਾਰੇ ਆਖੋ ਨਾ ਜੀ ਧੰਨ ਬਾਬਾ ਦੀਪ ਸਿੰਘ ਫਿਰ ਆਖੋ ਧੰਨ ਬਾਬਾ ਦੀਪ ਸਿੰਘ ਜੀ ਅਗਲੀ ਗੱਲ ਇਹ ਵੀ ਲਾਈਫ ਵਿੱਚ ਬੜੀ ਕੰਮ ਆਏਗੀ ਜੀਵਨ ਵਿੱਚ ਕੁਝ ਵੀ ਸਥਾਈ ਨਹੀਂ ਹੁੰਦਾ ਜੀਵਨ ਵਿੱਚ ਕੁਝ ਵੀ ਸਥਾਈ ਨਹੀਂ ਪੱਕਾ ਨਹੀਂ ਇਸ ਕਰਕੇ ਆਪਣੇ ਆਪ ਨੂੰ ਬਹੁਤਾ ਤਣਾਵ ਗ੍ਰਸਤ ਨਾ ਕਰੋ ਬੰਦਾ ਕਈ ਵਾਰੀ ਡਿਪਰੈਸ਼ਨ 'ਚ ਚਲਿਆ ਜਾਂਦਾ ਇਹ ਮੇਰੇ ਨਾਲ ਕੀ ਹੋ ਰਿਹਾ ਇਹ ਮੇਰੇ ਨਾਲ ਇਹ ਘਟਨਾ ਕਿਉਂ ਵਾਪਰੀ ਜੀਵਨ ਵਿੱਚ ਕੁਝ ਵੀ ਸਥਾਈ ਨਹੀਂ ਇਸ ਕਰਕੇ ਆਪਣੇ ਆਪ ਨੂੰ ਤਣਾਵ ਗ੍ਰਸਤ ਨਾ ਕਰੋ ਕਿਉਂਕਿ ਪਰਿਸਥਿਤੀਆਂ ਜਿਹੋ ਜਿਹੀਆਂ ਭਾਵੇਂ ਮਰਜ਼ੀ ਹੋਣ ਜਿੰਨੀਆਂ ਮਰਜ਼ੀ ਖਰਾਬ ਹੋਣ ਬਦਲ ਜ਼ਰੂਰ ਜਾਂਦੀਆਂ ਨੇ ਆਖੋ ਵਾਹਿਗੁਰੂ ਜੀ ਵਾਹਿਗੁਰੂ ਜੀ ਪਰਿਸਥਿਤੀਆਂ ਚਾਹੇ ਜਿੰਨੀਆਂ ਵੀ ਖਰਾਬ ਕਿਉਂ ਨਾ ਹੋਣ ਬਦਲ ਜ਼ਰੂਰ ਜਾਂਦੀਆਂ ਨੇ ਇਸ ਕਰਕੇ ਜਿਹੋ ਜਿਹੀ ਵੀ ਸਿਚੁਏਸ਼ਨ 'ਚੋਂ ਤੂੰ ਗੁਜ਼ਰ ਰਿਹਾ ਨਾ ਆਪਣੇ ਉੱਤੇ ਇੰਨਾ ਸਟ੍ਰੈਸ ਨਾ ਲੈ ਤਣਾਵ ਗ੍ਰਸਤ ਨਾ ਆਪਣੇ ਆਪ ਨੂੰ ਕਰ ਤਣਾਵ ਮੁਕਤ ਰਹਿਣ ਦੀ ਕੋਸ਼ਿਸ਼ ਕਰ ਤੇ ਤਣਾਵ ਮੁਕਤ ਰਹਿਣ ਦਾ ਇੱਕ ਬੜਾ ਪਿਆਰਾ ਤਰੀਕਾ ਹੈ ਆਪਣੇ ਗੁਰੂ ਰਾਮਦਾਸ ਪਿਤਾ ਦੇ ਚਰਨਾਂ ਦੇ ਨਾਲ ਸਾਂਝ ਤਣਾਵ ਮੁਕਤ ਹੋਣ ਦਾ ਬੜਾ ਪਿਆਰਾ ਤਰੀਕਾ ਹੈ ਅੰਮ੍ਰਿਤ ਵੇਲੇ ਜਾਗ ਕੇ ਉਹਦੇ ਚਰਨਾਂ ਦੇ ਨਾਲ ਆਪਣੀ ਕਨੈਕਟੀਵਿਟੀ ਆਖੋ ਵਾਹਿਗੁਰੂ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਪਿਆਰ ਨਾਲ ਸਾਰੇ ਆਖੋ ਨਾ ਜੀ ਧੰਨ ਬਾਬਾ ਦੀਪ ਸਿੰਘ ਤਣਾਵ ਮੁਕਤ ਹੋਣ ਲਈ ਆਪਣਾ ਪ੍ਰੇਮ ਵੱਧ ਤੋਂ ਵੱਧ ਗੁਰੂ ਪਿਤਾ ਦੇ ਚਰਨਾਂ ਨਾਲ ਵਧਾਈਏ ਨੇਕ ਇਨਸਾਨ ਬਣੀਏ ਚੰਗੇ ਇਨਸਾਨ ਬਣੀਏ ਆਪ ਸਵਰੋ ਪਰਿਵਾਰ ਸਵਾਰੋ ਸਾਰੇ ਆਖੋ ਸਮਾਜ ਆਪੇ ਹੀ ਸਵਰ ਜਾਏਗਾ ਪਿਆਰ ਨਾਲ ਸਾਰੇ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜਾ ਮੈਂ ਸ਼ਬਦ ਪੜ੍ਹਨਾ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਦੇ 49 ਔਰ 50 ਅੰਗ ਦੇ ਉੱਤੇ ਦਰਜ ਸ਼ਬਦ ਗੁਰ ਅੰਮ੍ਰਿਤ ਨਾਮ ਪਿਆਲਿਆ ਜਨਮ ਮਰਨ ਕਾ ਪਥ ਆਓ ਇਹ ਸ਼ਬਦ ਦਾ ਗਾਇਨ ਸਾਰੀ ਸੰਗਤ ਨਾਲ ਮਿਲ ਕੇ ਕਰੀਏ ਕੋਈ ਰਸਨਾ ਵੰਝੀ ਨਾ ਰਹੇ ਜੀ ਗੁਰ ਅੰਮ੍ਰਿਤ ਨਾਮ ਪਿਆਲਿਆ ਗੁਰ ਅੰਮ੍ਰਿਤ ਨਾਮ ਪਿਆਲਿਆ ਗੁਰ ਅੰਮ੍ਰਿਤ ਨਾਮ ਪਿਆਲਿਆ ਗੁਰ ਅੰਮ੍ਰਿਤ ਨਾਮ ਪਿਆਲਿਆ ਪੜੋ ਗੁਰ ਅੰਮ੍ਰਿਤ ਨਾਮ ਪਿਆਲਿਆ ਅੰਮ੍ਰਿਤ ਨਾਮ ਪਿਆਲਿਆ ਗੁਰੇ ਅੰਮ੍ਰਿਤ ਨਾਮ ਪਿਆਲਿਆ ਅੰਮ੍ਰਿਤ ਨਾਮ ਪਿਆਲਿਆ ਜਨਮ ਮਰਨ ਨਾਮ ਪਿਆਲਿਆ ਗੁਰੇ ਅੰਮ੍ਰਿਤ ਨਾਮ ਪਿਆਲਿਆ ਸਾਰੇ ਨਾਮ ਹਾਜ਼ਰੀ
ਸੱਚਾ ਨਾਮ ਸਮਾਲ ਤੋ ਸਬੰਧੋ ਜੀ ਕਾ ਐਠੇ ਉਠੇ ਨਾਲ ਪਿਆਲੇ।
पदार्थ तिस मिले जिन गुर मिले जिन गुर डिठा जाए गुर चरणी जिन मन लगा सेवट पागी माए पर
परमेश्वर सेवया सुख नानक मन में।
जगत पैदा कीता, ही जगत नू पैदा करन दी ताकत रखन वाला है, सारी सृष्टि नू बनाउन वाला है। आखो वाहिगुरु जी, मैं किहड़े मूंह नाल ओदी तारीफ करा, ओदी तारीफ ते हो ही नहीं सकदी। ओ गिनतियां मिनतियां तो तारीफां तो सब चीजां तो उपर है। आखो वाहिगुरु जी, वाहिगुरु जी। कित मुख गुर सालाहिए करण कारण समरथ, से मथे निचल रहे जिन गुर तारिया हाथ। केंदे ओ मथे ओ सिर सदा लई गुरु चरणा च टिके रहिंदे ने, जिन्हां दे उत्ते गुरु ने अपनी मेर दा बख्शिश दा हाथ रख दिता। आखो वाहिगुरु जी, वाहिगुरु जी। ओ सदा ही गुरु चरणा विच टिके रहिंदे ने, जिन्हां दे उत्ते गुरु ने बख्शिश कर दित्ती। ते अगे पंचम पातशाह कहिंदे, गुर अमृत नाम पियालिया जन्म मरण का पथ। कहिंदे गुरु ने कृपा करके बख्शिश दा खाता खोल के मैनू अपना नाम दे दिता, ते ओ नाम एहो जे है जिस नाम नू प्राप्त करन तो बाद मेरा जेड़ा जन्म मरण दा गेड़ है ना, ओ मुक गया। हुण जन्म मरण दे गेड़ दे विच मैं आउणा नहीं, आत्मक जीवन देण वाला ए नाम जल गुरु ने बख्शिश दा खाता खोल के मैं गरीब नू पिला दिता। ते ए नाम दान एहो जे है जिदा सदका मेरे उत्ते ए बख्शिश होई, हुण मैनू ए पक्का विश्वास हो गया कि मैं हुण जन्म मरण दे गेड़ विच नहीं आवांगा। ए जन्म मरण दा जिहड़ा पथ है ना, इहदे तों मैं परहेज कर लेना है। हुण इस पथ दे उत्ते इस राह दे उत्ते मैं तुरना ही नहीं। आखो वाहिगुरु जी, वाहिगुरु जी। धन गुरु रामदास जी, धन गुरु रामदास जी। प्यार नाल सारे आखो ने जी धन बाबा। ते कहिंदे ओ परमेश्वर दे रूप गुरु ने सारे डर दूर करन वाले, सारे दुख नाश करन वाले, इस नाम नू मेरे हिरदे दे विच वसा दिता जी। ते मेरी बेनती है, नाम दान गुरु जी दे कोलों लैण दा वेला आ गया। ओ नाम दान जिस नाम दा सदका प्यारिओ, बस ये जन्म मरण दा गेड़ मुक जांदा है। ओ नाम दान लै लो पंजां प्यारिआं कोल, 27 तरीक नू जिहड़ा अमृत दा बाटा तैयार होना है ना, रहत प्यारी मुझको सिख प्यारा नहीं, ये जिहड़ी लहर प्रारंभ कीती सवेरे 10 बजे दाता बंदी छोड़ पब्लिक स्कूल राम तीरथ रोड, प्यारे अमृत दा बाटा तैयार होना, कोई निगोरा ना रह जाओ, बहानेबाजियां नहीं। ये जन्म मरण दा गेड़ मुकाउण दा, दुखां नू दूर करन दा वेला आ गया जी। ते गुरु दी हजूरी विच आ के पंजां दे कोलों नामदान लै लो। आखो वाहिगुरु जी, और इहदे विच एडी ताकत है, एडी ताकत। बाबा अत्तर सिंह जी महापुरखां दा किते जीवन पढ़ो। बाबा अत्तर सिंह जी जिन्हां ने अपनी लाइफ दे विच तकरीबन 16 लख प्राणियां नूं अमृत छका के गुरु दे जाजे चाड़िया, 16 लख। एक पिंड दे विच दीवान लाए महापुरखां ने, हजारां संगतां जुड़ियां, महापुरखां ने अमृत छकण बारे संगतां नूं कीती प्रेरणा। ते एक पंडतां दा मुंडा, उहदे उत्ते भी इस चीज दा इन्ना प्रभाव पिया, महापुरखां दे बचनां दा इन्ना प्रभाव पिया, इन्ना असर पिया, कितें जिक्र विच पढ़े हो। उह घर आया ते अपनी मां नूं कहिंदा, मां कल अमृत दा बाटा गुरु घर विच तैयार होणा, मैं भी अमृत छकणा। ते मां कहण लगी, पुत्तर असी कोई सिख नहीं है, असी कोई सिख नहीं, असी तेनू अमृत नहीं छकाउणा। बच्चा हुण जिद करदा, कई बारी प्रभाव इहो जिहा पै जांदा, असर पै जांदा बचना दा, कि ओ असर दे करके फिर बंदा बदो बदी कहिंदा, मैं भी गुरु दे जाजे चढ़ जावां।
ਹੁਣ ਇਹੋ ਜਿਹਾ ਪ੍ਰਭਾਵ ਮਹਾਂਪੁਰਖਾਂ ਦੇ ਬਚਨਾਂ ਦਾ, ਕਿਉਂਕਿ ਕਰਨੀ ਬੜੀ ਸੀ, ਕਮਾਈ ਬੜੀ ਸੀ, ਜੋ ਬਚਨ ਕਰਦੇ ਸੀ ਬੋਲਣ ਤੋਂ ਪਹਿਲਾਂ ਇੱਕ ਇੱਕ ਬਚਨ ਨੂੰ ਕਮਾਉਂਦੇ ਸੀ। ਆਖੋ ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰ ਨਾਲ ਸਾਰੇ ਆਖੋ ਨਾ ਜੀ, ਧੰਨ ਬਾਬਾ ਦੀਪ ਸਿੰਘ। ਉਹ ਬੱਚਾ ਮਾਂ ਦੇ ਅੱਗੇ ਜਿੱਦ ਕਰਦਾ, ਮਾਂ ਨਹੀਂ ਮੰਨਦੀ, ਇਹਨੇ ਨੂੰ ਪਿਓ ਆਇਆ, ਮਾਂ ਨੇ ਸਾਰੀ ਗੱਲ ਦੱਸੀ, ਇੱਦਾਂ ਬੱਚਾ ਜਿੱਦ ਕਰਦਾ। ਨੌਜਵਾਨ ਹੈ, 17-18 ਸਾਲ ਦੀ ਉਮਰ ਹੈ, ਬਹੁਤ ਜਿੱਦ ਕਰੀ ਜਾ ਰਿਹਾ, ਕੱਲ੍ਹ ਅੰਮ੍ਰਿਤ ਛਕਣਾ, ਕੀ ਕਰੀਏ। ਉਹ ਕਹਿੰਦੇ ਇੱਦਾਂ ਨਹੀਂ ਹੋ ਸਕਦਾ, ਅਸੀਂ ਇਹਨੂੰ ਅੰਮ੍ਰਿਤ ਨਹੀਂ ਛਕਾ ਸਕਦੇ। ਅਤੇ ਜਬਰੀ ਕੀਤਾ ਕਿ ਬੱਚੇ ਨੂੰ ਕਮਰੇ ਦੇ ਵਿੱਚ ਬੰਦ ਕਰਤਾ, ਬਾਹਰੋਂ ਲਾ ਦਿੱਤਾ ਤਾਲਾ। ਬੱਚਾ ਹੌਕੇ ਭਰੀ ਜਾਂਦਾ, ਹੌਕੇ ਭਰੀ ਜਾਂਦਾ, ਮੈਂ ਅੰਮ੍ਰਿਤ ਛਕਣਾ, ਮੈਂ ਅੰਮ੍ਰਿਤ ਛਕਣਾ, ਮੈਂ ਅੰਮ੍ਰਿਤ ਛਕਣਾ। ਅਤੇ ਇਹਨਾਂ ਦੀ ਕਿਤਾਬ ਦੇ ਵਿੱਚ ਜ਼ਿਕਰ ਮਿਲਦਾ, ਹੌਕੇ ਲੈਂਦਾ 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 ਬੱਚੇ ਨੇ ਇੱਕ ਹੌਕਾ ਇਹੋ ਜਿਹਾ ਲਿਆ, ਕਹਿੰਦਾ ਮੈਂ ਅੰਮ੍ਰਿਤ ਛਕਣਾ, ਤੁਸੀਂ ਮੈਨੂੰ ਅੰਮ੍ਰਿਤ ਛਕਣ ਤੋਂ ਰੋਕੋ ਨਾ। ਇੱਕ ਹੌਕਾ ਇਹੋ ਜਿਹਾ ਲਿਆ ਕਿ ਹੌਕਾ ਲੈਂਦਿਆਂ ਹੀ ਇਹਦੀ ਜਿੰਦ ਵਿੱਚੋਂ ਇਹਦੀ ਜਾਨ ਨਿਕਲ ਗਈ। ਆਖੋ ਵਾਹਿਗੁਰੂ ਜੀ, ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰ ਨਾਲ ਸਾਰੇ ਆਖੋ ਨਾ ਜੀ, ਧੰਨ ਬਾਬਾ ਦੀਪ ਸਿੰਘ ਜੀ। ਹੁਣ ਕੁਝ ਸਮਾਂ ਬੀਤਿਆ, ਆਵਾਜ਼ ਕਮਰੇ ਚੋਂ ਆ ਨਹੀਂ ਰਹੀ। ਸ਼ਾਇਦ ਇਹਨਾਂ ਨੇ ਸਮਝਿਆ, ਮਾਤਾ ਪਿਤਾ ਨੇ, ਕਿ ਸ਼ਾਇਦ ਹੌਕੇ ਲੈਂਦਾ ਲੈਂਦਾ ਰੋਂਦਾ ਰੋਂਦਾ ਸੌਂ ਗਿਆ। ਰਾਤੀ ਤੇ ਕਮਰਾ ਖੋਲਿਆ ਨਾ, ਪਰ ਸਵੇਰ ਪਈ ਜਦੋਂ ਕਮਰਾ ਖੋਲਿਆ ਤੇ ਕੀ ਵੇਖਦੇ ਨੇ, ਸਾਡਾ ਜਵਾਨ ਪੁੱਤਰ ਨਾ ਚੜ੍ਹਾਈ ਕਰ ਗਿਆ। ਗੱਲ ਸੁਣਨ ਵਾਲੀ ਜੀ, ਹੁਣ ਮਾਂ ਸਾਹਮਣੇ ਪੁੱਤਰ ਦੀ ਲਾਸ਼ ਪਈ ਹੈ, ਪਿਤਾ ਸਾਹਮਣੇ ਪੁੱਤਰ ਦੀ ਲਾਸ਼ ਪਈ, ਰੋ ਰੋ ਕੇ ਬੁਰਾ ਹਾਲ ਕਰ ਰਹੇ, ਸਾਰਾ ਪਿੰਡ ਇਕੱਠਾ ਹੋ ਗਿਆ। ਇੱਕਦਮ ਹੋਇਆ ਕੀ, ਤੇ ਮਾਂ ਉਸ ਵੇਲੇ ਕਹਿਣ ਲੱਗੀ, ਪੁੱਤਰਾ ਜੇ ਮੈਨੂੰ ਪਤਾ ਹੁੰਦਾ ਤੂੰ ਇੰਨਾ ਅੰਮ੍ਰਿਤ ਨਾਲ ਪਿਆਰ ਕਰਨ ਲੱਗ ਪਿਆ, ਮੈਂ ਤੈਨੂੰ ਰੋਕਦੀ ਨਾ, ਮੈਂ ਤੈਨੂੰ ਅੰਮ੍ਰਿਤ ਛਕਾ ਹੀ ਦਿੰਦੀ। ਹੌਕੇ ਲਈ ਜਾ ਰਹੀ ਮਾਂ ਵੀ, ਪਿਤਾ ਵੀ ਰੋਈ ਜਾ ਰਿਹਾ, ਜਵਾਨ ਪੁੱਤਰ ਮਰ ਗਿਆ, ਇੰਨਾ ਵੱਡਾ ਦੁੱਖ, ਹੁਣ ਸਹਿਣ ਤੋਂ ਪਰੇ ਹੈ ਗੱਲ। ਹੁਣ ਜਦੋਂ ਪਿਆਰਿਓ ਸਮਾਂ ਬੀਤਿਆ, ਪੁੱਤਰ ਨੂੰ ਲਿਜਾਣ ਲੱਗੇ ਸੰਸਕਾਰ ਕਰਨ ਵਾਸਤੇ, ਤੇ ਮਾਂ ਕਹਿੰਦੀ ਗੁਰੂ ਘਰ ਦੇ ਸਾਹਮਣਿਓ ਇਹਨੂੰ ਲੈ ਕੇ ਜਾਣਾ, ਇਹਦੀ ਲਾਸ਼ ਨੂੰ ਗੁਰੂ ਘਰ ਦੇ ਬਾਹਰ ਹੀ ਭਾਵੇਂ ਨਮਸਕਾਰ ਕਰ ਲਵੇ, ਇਹਦਾ ਮੱਥਾ ਟਿਕਾਉਣਾ ਇਹਦੇ ਸਰੀਰ ਨੂੰ। ਹੁਣ ਜਦੋਂ ਗੁਰੂ ਘਰ ਦੇ ਬਾਹਰ ਪਹੁੰਚੇ ਸਰੀਰ ਨੂੰ ਮੱਥਾ ਟਿਕਾਉਣ ਵਾਸਤੇ, ਉਸ ਵੇਲੇ ਮਾਂ ਨਾ ਅੰਦਰ ਅੰਮ੍ਰਿਤ ਸੰਚਾਰ ਹੋ ਰਿਹਾ, ਪਹਿਰੇਦਾਰ ਜਿਹੜਾ ਬਾਹਰ ਖੜੋਤਾ ਨਾ ਉਹਨੂੰ ਕਹਿੰਦੀ ਮੇਰੇ ਪੁੱਤਰ ਦੀ ਬੜੀ ਰੀਝ ਸੀ ਅੰਮ੍ਰਿਤ ਛਕਣ ਦੀ। ਮਹਾਂਪੁਰਖਾਂ ਦੇ ਬਚਨ ਸੁਣ ਕੇ ਬੜਾ ਪ੍ਰਭਾਵਿਤ ਹੋਇਆ, ਪਰ ਮੈਂ ਹੀ ਗੱਲ ਨਾ ਮੰਨੀ, ਅੰਮ੍ਰਿਤ ਛਕਣ ਦੇ ਕਰਕੇ ਇਹਨੇ ਆਪਣੇ ਸਵਾਸ ਇੱਦਾਂ ਦੇ ਦਿੱਤੇ ਨੇ, ਮੇਰੇ ਮਨ ਦੀ ਭਾਵਨਾ, ਭਾਵੇਂ ਇਹ ਹੁਣ ਮਰ ਚੁੱਕਿਆ, ਅੰਮ੍ਰਿਤ ਦੀਆਂ ਦੋ ਬੂੰਦਾਂ ਇਹਦੇ ਮੁੱਖ ਵਿੱਚ ਪਾ ਦਿੱਤੀਆਂ ਜਾਣ। ਹੁਣ ਅੰਦਰ ਅੰਮ੍ਰਿਤ ਸੰਚਾਰ ਹੋ ਰਿਹਾ ਤੇ ਪੰਜਾਂ ਪਿਆਰਿਆਂ ਵਿੱਚ ਲੱਗੇ ਨੇ ਬਾਬਾ ਅਤਰ ਸਿੰਘ ਜੀ, ਮਸਤੂਆਣੇ ਵਾਲੇ ਮਹਾਂਪੁਰਖ ਆਪ ਖੁਦ। ਪਹਿਰੇਦਾਰ ਨੇ ਜਾ ਕੇ ਬੇਨਤੀ ਕੀਤੀ, ਸਾਰੀ ਗੱਲ ਦੱਸੀ, ਤੇ ਮਹਾਂਪੁਰਖ ਕਹਿੰਦੇ ਮਰਿਆਦਾ ਏਦਾਂ ਨਹੀਂ ਕਿ ਏਦਾਂ ਇੱਕ ਮੁਰਦੇ ਨੂੰ ਅੰਮ੍ਰਿਤ, ਪਰ ਜੇ ਉਹਦੀ ਭਾਵਨਾ ਸੀ ਨਾ ਬੱਚੇ ਦੀ, ਫਿਰ ਅਸੀਂ ਵੀ ਇਹ ਰੋਕ ਨਹੀਂ ਸਕਦੇ, ਲਿਆਓ ਅੰਦਰ। ਹੁਣ ਜਦੋਂ ਉਹਦੇ ਪੁੱਤਰ ਦੀ ਲਾਸ਼ ਅੰਦਰ ਲਿਆਂਦੀ, ਮਾਂ ਵੀ ਨਾਲ ਪਿਤਾ ਵੀ ਨਾਲ ਪੁੱਤਰ ਦੀ ਲਾਸ਼ ਨੂੰ ਲੈ ਕੇ ਜਦੋਂ ਆਏ ਅੰਦਰ, ਮਹਾਂਪੁਰਖਾਂ ਨੇ ਉਸ ਵੇਲੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵੱਲ ਵੇਖ ਕੇ, ਪੰਜਾਂ ਪਿਆਰਿਆਂ ਨੇ ਰਲ ਕੇ, ਇੱਕ ਮਹਾਂਪੁਰਖ ਲੱਗੇ ਨੇ, ਚਾਰ ਹੋਰ ਸਿੰਘ ਨੇ, ਪੰਜਾਂ ਨੇ ਰਲ ਕੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ, ਤੇ ਮਹਾਂਪੁਰਖ ਕਹਿੰਦੇ ਸਤਿਗੁਰੂ ਇਹ ਬੱਚਾ ਅੰਮ੍ਰਿਤ ਛਕਣਾ ਚਾਹੁੰਦਾ ਸੀ, ਪਰ ਮਹਾਰਾਜ ਇਹਦੇ ਸਵਾਸਾਂ ਦੀ ਗਿਣਤੀ ਪੂਰੀ ਹੋ ਗਈ, ਹੁਣ ਇਹਦੀ ਮ੍ਰਿਤਕ ਦੇਹੀ ਨੂੰ ਲਿਆਏ ਨੇ ਗੁਰੂ ਘਰ ਦੇ ਵਿੱਚ, ਇਹਨੂੰ ਅੰਮ੍ਰਿਤ ਛਕਾਉਣ ਲੱਗੇ, ਆਪ ਕਿਰਪਾ ਕਰਿਓ। ਹੁਣ ਪਿਆਰਿਓ ਮਹਾਂਪੁਰਖ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਆਪ ਇਸ ਮੁਰਦੇ ਦੇ ਮੂੰਹ ਦੇ ਵਿੱਚ ਅੰਮ੍ਰਿਤ ਦੀਆਂ ਜੋ ਬੁੱਕਾਂ ਪਾਉਣੀਆਂ, ਅੰਮ੍ਰਿਤ ਦੇ ਚੂਲੇ ਪਾਉਣੇ ਸ਼ੁਰੂ ਕੀਤੇ। ਪਹਿਲਾ ਚੂਲਾ ਪਾਇਆ ਮਰਿਆਦਾ ਅਨੁਸਾਰ, ਕਹਿੰਦੇ ਕਹਿੰਦੇ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਮੁਰਦਾ ਸਾਹਮਣੇ ਬੋਲੇ ਕਿਵੇਂ, ਹੁਣ ਦੂਜੀ ਵਾਰੀ ਗਿਆ ਬੋਲ ਵਾਹਿਗੁਰੂ ਜੀ ਕਾ
खालसा वाहिगुरु जी की फतेह। गुरु ग्रंथ साहिब वल वेखिया फिर इस बच्चे दे मुख दे विच फिर अमृत दा चूला पाया कहिंदे बोल बच्चिया वाहिगुरु जी का खालसा वाहिगुरु जी की फतेह। इन्नी गल कहण दी देर ओ मुर्दा बच्चा वी उठ के बह गया कहिंदा वाहिगुरु जी का खालसा वाहिगुरु जी की फतेह। अमृत दी ताकत वेखो अमृत दी शक्ति वेखो प्यारे ओ जेड़ी अमृत दी शक्ति एडी ज्यादा शक्ति अमृत दे विच अमृत दी दात इस दे विच एनी ताकत है अमृत दे विच एडी शक्ति कि ए मुड़दियां दे विच भी जान पा देंदा है। आखो वाहिगुरु जी वाहिगुरु जी गल्लां बनाईयां होईयां ने कदी महापुरखां दा जिक्र पढ़ियो ते जिथे ये गल वापरी आप जाके वेखियो। ये मेरी बेनती है अमृत दी दात दसो गुरु गोबिंद सिंह साहब ने मुरदियां दे विच जान नहीं पाई। जेड़े कमजोर दिल ने जेड़े बुझ दिल ने कल तुसीं सुनिया सी जेड़े बुझ दिल ने जेड़े कमजोर ने जेड़े कहिंदे ने हम तो तोलन जाने तकड़ी नंगी करद कदे नहीं पकड़ी ओही कहिंदे ने दुनिया झुकती है तकदीर के आगे अब तकदीर भी झुकेगी हमारी शमशीर के आगे। मेरी बेनती है प्यारे हो एक कौतक वेख के होर भी बहुत सारे पिंड दे जेड़े लोग सी वो अमृत छक के गुरु वाले बन गए। ये मेरी बेनती 27 तरीक नू जेड़ा अमृत दा बट्टा तैयार होना है ना कोई भी निगोरा ना रह जाओ। ये बड़े बड़े भागा वाला दिन है जेड़ा साड़ी लाइफ दे विच आ रहा है ते इस दिन नू हथों जान ना देना। जिन्हां ने अमृत नहीं छकिया छको और जिन्हां ने छकिया ना हाथ ते हाथ धर के ना बहना। दसा दसा पंद्रह पंद्रह नू प्रेरणा करो अमृत छकन बारे। ये मेरी बेनती जे वखीरा कत के सवेरे 10 बजे 27 तरीक नू दाता बंदी शोर पब्लिक स्कूल राम तीर्थ रोड सब ने पहुंचना ककार पा के केसी स्नान करके ते जेड़ा ककार नहीं लै सकदा उनू बिल्कुल फ्री भी दिते जाणगे इत्थों ते जेड़ा अमृत छकन वास्ते प्रेमियां नू प्रेरणा करके भी लियाएगा उहदा विशेष सन्मान भी होएगा। मेरी बेनती मन बना लो मन बना लो इस मौके वार वार नहीं जे मिलने ये वड्डे भागां दी निशानी ये मौका साडी लाइफ दे विच आ रहा है ये अमृत रूपी दात प्राप्त करन दा ते मेरी बेनती सारे जाने अमृत छकियो गुरु दियां मोहरां लवाओ। किवें कह रहे साहब ये गुरु ने कृपा करके मैनू ये दात दे दित्ती कीड़ी ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਪਿਆਰ ਨਾਲ ਸਾਰੇ ਆਖੋ ਧੰਨ ਬਾਬਾ ਦੀਪ ਸਿੰਘ ਜੀ ਕਿਸੇ ਪਿਆਰ ਵਾਲੇ ਨੇ ਨਾ ਇਹ ਅੰਮ੍ਰਿਤ ਦੀ ਵਡਿਆਈ ਬਾਰੇ ਬੜੇ ਪਿਆਰੇ ਬਚਨ ਲਿਖੇ ਨੇ ਮੇਰਾ ਚਿੱਤ ਕਰਦਾ ਤੁਹਾਡੇ ਨਾਲ ਸਾਂਝੇ ਕਰਾਂ। ਆ ਮਨ ਜਾਗ ਪਏ ਜਿਹੜਾ ਇੱਧਰ ਉੱਧਰ ਭਟਕਦਾ ਨਾ ਬੁਰੇ ਕੰਮਾਂ ਵੱਲ ਉਸੇ ਵੇਲੇ ਤਿਆਰ ਹੋ ਜਾਂਦਾ ਜਾਣ ਨੂੰ ਇੱਕ ਤੇ ਗੁਰੂ ਘਰ ਵੱਲ ਵੀ ਲੱਗ ਜਾਵੇ। ਅੰਮ੍ਰਿਤ ਛਕਣ ਦੇ बारे न गुरमुखा ने बड़े प्यारे बचन कीते कहिंदे अमृत निगोरे नू सगुरा बना देंदा है। अमृत निगोरे नू सगुरा बना देंदा है क्योंकि सतगुरु जी दी खजूरी तो बिना अमृत दी दात प्राप्त नहीं हुंदी ते जदों सतगुरु दी खजूरी दे विच आके एक निगोरा बंदा अमृत दी दात प्राप्त कर लैंदा है ना ओ निगोरे तो सगुरा बन जांदा है ने खसमे तो खसम वाला बन जाता है। जी आखो धन गुरु रामदास जी धन गुरु रामदास जी सतगुर बाजो गुर नहीं कोई निगोरे का है ना। वो बुरापन खत्म हो गया निगोरे तो हुण सगुरा बन गया।
ਨਿਗੋਰੇਪਨ ਦੇ ਦਾਗ ਨੂੰ ਲਵਾਉਣ ਦਾ ਵੇਲਾ ਆ ਗਿਆ ਜੇ। ਲਵਾਲੋ ਦਾਗ। ਵੇਖੋ 40 ਸਿੰਘ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲ ਉਹਨਾਂ ਨੇ ਬਿਦਾਵਾ ਲਿਖ ਦਿੱਤਾ, ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਇਹ ਮਹਾਂਪੁਰਖ ਬਚਨ ਕਰਦੇ ਸੀ, ਜਿਹੜੇ ਅੰਮ੍ਰਿਤ ਨਹੀਂ ਨਾ ਛਕਦੇ ਉਹ ਵੀ ਬਿਦਾਵਾ ਲਿਖ ਕੇ ਬੈਠੇ ਨੇ ਬਾਜਾਂ ਵਾਲਿਆ, ਤੂੰ ਗੁਰੂ ਨਹੀਂ ਸਾਡਾ, ਅਸੀਂ ਤੇਰੇ ਸਿੱਖ ਨਹੀਂ। ਪਰ ਉਹ 40 ਨੇ ਤੇ ਪਿਆਰਿਓ ਆਪਣੀਆਂ ਜਾਨਾਂ ਵਾਰ ਕੇ ਬਿਦਾਵਾ ਪੜਵਾ ਲਿਆ। ਬਾਬਾ ਈਸ਼ਰ ਸਿੰਘ ਜੀ ਬਚਨ ਕਰਦੇ ਸੀ, ਕਹਿੰਦੇ ਲਿਖਿਆ ਕਾਲੀ ਸ਼ਾਹੀ ਨਾਲ ਬਿਦਾਵਾ, ਪਰ ਜਦੋਂ ਪੜਵਾਇਆ ਖੂਨ ਦੇ ਨਾਲ ਲਾਲ ਸ਼ਾਹੀ ਨਾਲ ਪੜਵਾਇਆ ਉਹ ਬਿਦਾਵਾ। ਉਹਨਾਂ ਨੇ ਤੇ ਆਪਣੀਆਂ ਜਾਨਾਂ ਵਾਰ ਕੇ ਗੁਰੂ ਘਰ ਤੋਂ ਆਪਣਾ ਬਿਦਾਵਾ ਪੜਵਾ ਲਿਆ। ਉਹ ਭੋਲਿਓ, ਅਸੀਂ ਗੁਰੂ ਵਾਲੇ ਬਣ ਕੇ ਇਹ ਨਿਗੋਰੇਪਨ ਦਾ ਬਿਦਾਵਾ ਪੜਵਾ ਲਈਏ। ਜਿਹੜਾ ਅਸੀਂ ਬਿਦਾਵਾ ਲਿਖ ਕੇ ਬੈਠੇ ਹਾਂ ਨਾ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ, ਇਹ ਗੁਰੂ ਵਾਲੇ ਬਣ ਕੇ ਇਹ ਬਿਦਾਵਾ ਪੜਵਾਉਣ ਦਾ ਵੇਲਾ ਆ ਗਿਆ ਜੇ। ਮੇਰੀ ਬੇਨਤੀ, ਨਿਗੋਰੇ ਨਾ ਰਹਿ ਜਿਓ, ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ। ਵਾਸਤਾ ਜੇ ਤੁਹਾਨੂੰ ਗੁਰੂ ਰਾਮਦਾਸ ਦਾ, ਵਾਸਤਾ ਜੇ ਕਲਗੀਆਂ ਵਾਲੇ ਦਾ, ਸਾਹਿਬਜ਼ਾਦਿਆਂ ਦਾ ਵਾਸਤਾ ਜੇ, ਜਿਨ੍ਹਾਂ ਨੇ ਸਾਡੇ ਕਰਕੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ, ਅਸੀਂ ਫਿਰ ਵੀ ਅੰਮ੍ਰਿਤ ਨਾ ਛਕੀਏ। ਤੇ ਮੈਂ ਕਹਿੰਦਾ ਸਿੱਖ ਘਮਾਉਣ ਦੇ ਅਸੀਂ ਲਾਇਕ ਨਹੀਂ। ਸਾਹਿਬਜ਼ਾਦਿਆਂ ਵੱਲ ਵੇਖ ਲਿਓ, ਸਾਹਿਬਜ਼ਾਦਿਆਂ ਵੱਲ ਵੇਖ ਕੇ ਮੈਨੂੰ ਪੱਕਾ ਵਿਸ਼ਵਾਸ, ਅੰਮ੍ਰਿਤ ਛਕਣ ਨੂੰ ਦਿਲ ਕਰੇਗਾ ਹੀ ਕਰੇਗਾ। ਭਾਈ ਤਾਰੂ ਸਿੰਘ ਜੀ ਦੀ ਖੋਪੜੀ ਵੇਖ ਲੈਣਾ, ਰੰਬੀ ਦੇ ਨਾਲ ਉਤਰ ਰਹੀ ਹੈ। ਜਦੋਂ ਉਹ ਖੋਪੜੀ ਵੱਲ ਵੇਖੋਗੇ ਨਾ, ਤੇ ਉਦੋਂ ਅੰਮ੍ਰਿਤ ਛਕਣ ਦਾ ਦਿਲ ਕਰੇਗਾ ਹੀ ਕਰੇਗਾ। ਸਾਡੇ ਕਰਕੇ ਆ ਸਭ ਕੁਝ ਕੀਤਾ, ਨਹੀਂ ਤੇ ਉਹਨਾਂ ਨੂੰ ਕੀ ਲੋੜ ਸੀ। ਕਲਗੀ ਧਰ ਬਾਪੂ ਵੱਲ ਵੇਖ ਲੈਣਾ, ਪਿਆਰਿਓ ਉਹਨਾਂ ਨੇ ਕਹਿ ਦਿੱਤਾ, ਇਨ ਪੁੱਤਰਨ ਕੇ ਸੀਸ ਪਰਵਾਰ ਦੀ ਇਹ ਸਤਚਾਰ, ਚਾਰ ਮੂਹੇ ਤੋਂ ਕਿਆ ਹੁਆ ਜੀਵਤ ਕਈ ਖਜਾ। ਸਾਡੇ ਬਾਰੇ ਕਿਹਾ ਇਨ ਪੁੱਤਰਨ ਕੇ ਸੀਸ ਪਰ, ਚਾਰ ਸਾਹਿਬਜ਼ਾਦੇ ਸਾਡੇ ਲਈ ਵਾਰੇ ਨੇ। ਆਖੋ ਵਾਹਿਗੁਰੂ ਜੀ, ਵਾਹਿਗੁਰੂ ਜੀ। ਜੇ ਅਸੀਂ ਵੀ ਅੰਮ੍ਰਿਤ ਛਕ ਕੇ ਗੁਰੂ ਦੀ ਮੋਹਰ ਲਵਾ ਲਾਂਗੇ ਨਾ, ਗੁਰੂ ਦੀਆਂ ਖੁਸ਼ੀਆਂ ਤੇ ਜੇ ਮੋਹਰ ਨਹੀਂ ਨਾ ਲਵਾਵਾਂਗੇ, ਗੁਰੂ ਸਾਹਿਬ ਕਹਿਣਗੇ ਇਹ ਉਹ ਹੀ ਨੇ ਜਿੰਨਾ ਕਰਕੇ ਮੈਂ ਆਪਣੇ ਚਾਰੇ ਵਾਰੇ। ਇੱਕ ਗੱਲ ਨੀ ਮੇਰੀ ਬਣਦੀ, ਇਹ ਨਿਗੋਰੇਪਨ ਦਾ ਦਾਗ ਲਵਾ ਲਓ ਜੀ। ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰ ਨਾਲ ਸਾਰੇ ਆਖੋ ਧੰਨ ਬਾਬਾ। ਮੈਂ ਜਿਹੜੀ ਗੱਲ ਕਰ ਰਿਹਾ ਸਾਂ, ਅੰਮ੍ਰਿਤ ਨਿਗੋਰੇ ਨੂੰ ਸਗੋਰਾ ਬਣਾ ਦਿੰਦਾ। ਸਤਿਗੁਰੂ ਦੀ ਹਜ਼ੂਰੀ ਵਿੱਚ ਜਦੋਂ ਆ ਕੇ ਸਿੱਖ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਲੈਂਦਾ, ਉਹ ਨਿਗੋਰਾ ਸਗੋਰਾ ਬਣ ਜਾਂਦਾ, ਖਸਮ ਵਾਲਾ ਬਣ ਜਾਂਦਾ, ਤੇ ਅੰਮ੍ਰਿਤ ਛਕਣ ਨਾਲ ਗੁਰੂ ਨਾਲ ਸਾਂਝ ਬਣਦੀ। ਆਖੋ ਵਾਹਿਗੁਰੂ ਜੀ, ਵਾਹਿਗੁਰੂ ਜੀ। ਕਿਉਂਕਿ ਗੁਰੂ ਜੀ ਆਪਣੇ ਸਿੱਖ ਨੂੰ ਜੋ ਸਿੱਖਿਆ ਦਿੰਦੇ ਆ ਨਾ, ਜਦੋਂ ਫਿਰ ਸਿੱਖ ਉਸ ਸਿੱਖਿਆ ਨੂੰ ਕਮਾਉਣ ਲੱਗ ਪੈਂਦਾ, ਤੇ ਉਹ ਸਿੱਖਿਆ ਦਾ ਸਦਕਾ ਹੁੰਦਾ ਕਿ ਗੁਰੂ ਨਾਲ ਸਾਂਝ ਬਣ ਜਾਂਦੀ। ਸਾਂਝ ਅੰਮ੍ਰਿਤ ਦੇ ਕਰਕੇ ਸਿੱਖ ਦੀ ਸਾਂਝ ਬਣਦੀ ਹੈ ਕਲਗੀਧਰ ਪਿਤਾ ਦੇ ਨਾਲ। ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰ ਨਾਲ ਸਾਰੇ ਆਖੋ ਨੇ ਜੀ ਧੰਨ ਬਾਬਾ। ਤੀਸਰਾ ਬਚਨ ਸੁਣਿਓ ਧਿਆਨ ਨਾਲ। ਪਹਿਲੀ ਗੱਲ ਮੈਂ ਕੀਤੀ, ਅੰਮ੍ਰਿਤ ਨਿਗੋਰੇ ਨੂੰ ਸਗੋਰਾ ਬਣਾ ਦਿੰਦਾ। ਦੂਜਾ, ਅੰਮ੍ਰਿਤ ਛਕਣ ਕਰਕੇ ਕਿ ਗੁਰੂ ਨਾਲ ਸਾਂਝ ਬਣਦੀ ਹੈ। ਤੀਜੀ ਗੱਲ, ਜੇ ਖਾਲਸੇ ਨਾਲ ਮੇਲ ਮਿਲਾਪ ਚਾਹੁੰਦੇ ਹੋ ਨਾ, ਖਾਲਸਾ ਪੰਥ ਦੇ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਹੋ ਖਾਲਸਾ ਪੰਥ ਵਿੱਚ, ਤੇ ਪਿਆਰੇ ਉਹ ਖਾਲਸਾ ਪੰਥ ਵਿੱਚ ਸ਼ਾਮਿਲ ਹੋਣ ਦੀ ਇੱਕੋ ਇੱਕ ਜੁਗਤ ਹੈ, ਪੰਜਾਂ ਕੋਲੋਂ ਅੰਮ੍ਰਿਤ ਦੀ ਦਾਤ ਲੈਣੀ। ਆਖੋ ਵਾਹਿਗੁਰੂ ਜੀ, ਜੇ ਤੁਸੀਂ ਅੰਮ੍ਰਿਤ ਦੀ ਦਾਤ ਨਹੀਂ ਨਾ ਲੈਂਦੇ, ਫਿਰ ਤੁਸੀਂ ਖਾਲਸੇ ਬਣ ਹੀ ਨਹੀਂ ਸਕਦੇ। ਅਗਲੀ ਗੱਲ, ਇਹ ਵੀ ਬੜੀ ਪਿਆਰੀ ਹੈ, ਮੈਨੂੰ ਬੜੀ ਅੱਛੀ ਲੱਗੀ, ਔਰ ਜਿੱਥੋਂ ਚੰਗੀਆਂ ਗੱਲਾਂ ਮੈਨੂੰ ਮਿਲਦੀਆਂ ਤੁਹਾਨੂੰ ਪਤਾ ਮੈਂ ਤੁਹਾਡੇ ਤੱਕ ਪਹੁੰਚਾ ਦੇਣਾ। ਕਹਿੰਦੇ ਖਾਲਸੇ ਦੇ ਦਰਗਾਹੀ ਜਹਾਜ਼ ਤੇ ਸਵਾਰ ਹੋਣ ਲਈ, ਖਾਲਸੇ ਦਾ ਜਿਹੜਾ ਦਰਗਾਹੀ ਜਹਾਜ਼ ਹੈ ਨਾ, ਕਹਿੰਦੇ ਖਾਲਸੇ ਦੇ ਦਰਗਾਹੀ ਜਹਾਜ਼ ਤੇ ਸਵਾਰ ਹੋਣ ਲਈ ਅੰਮ੍ਰਿਤ ਇੱਕ ਪਾਸਪੋਰਟ ਦੀ ਨਿਆਈ ਕੰਮ ਕਰਦਾ। ਆਖੋ ਵਾਹਿਗੁਰੂ ਜੀ, ਵਾਹਿਗੁਰੂ ਜੀ। ਹੁਣ ਪਾਸਪੋਰਟ ਬੰਦੇ ਦੇ ਕੋਲ ਹੋਵੇ ਤਾਂ ਹੀ ਆਪਣੇ ਦੇਸ਼ ਤੋਂ ਦੂਜੇ ਦੇਸ਼ ਤੱਕ ਜਾ ਸਕਦਾ। ਪਾਸਪੋਰਟ ਨਹੀਂ, ਵੀਜ਼ਾ ਨਹੀਂ ਲੱਗਾ, ਮੋਹਰ ਨਹੀਂ ਲੱਗੀ, ਦੂਜੇ ਦੇਸ਼ 'ਚ ਜਾ ਹੀ ਨਹੀਂ ਸਕਦਾ।
ਇਹ ਅੰਮ੍ਰਿਤ ਪਾਸਪੋਰਟ ਦੀ ਨਿਆਈ ਕੰਮ ਕਰਦਾ ਹੈ, ਤੇ ਜਦੋਂ ਅੰਮ੍ਰਿਤ ਛੱਕ ਕੇ ਸ਼ਬਦ ਦੀ ਕਮਾਈ ਸਿੱਖ ਕਰਦਾ ਹੈ ਨਾ, ਉਹ ਸਮਝ ਲਓ ਵੀਜ਼ਾ ਲੱਗ ਗਿਆ ਦਰਗਾਹ ਦਾ। ਇਹ ਮੇਰੀ ਬੇਨਤੀ ਹੈ, ਬੇਨਤੀ ਖਾਲਸੇ ਦੇ ਦਰਗਾਹੀ ਜਹਾਜ਼ ਤੇ ਸਵਾਰ ਹੋਣ ਲਈ ਪਿਆਰਿਓ ਅੰਮ੍ਰਿਤ ਛੱਕ ਲਓ, ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਪਿਆਰ ਨਾਲ ਸਾਰੇ ਆਖੋ ਧੰਨ ਬਾਬਾ ਦੀਪ ਸਿੰਘ ਜੀ। ਅਗਲੀ ਗੱਲ ਬੜੀ ਪਿਆਰੀ, ਕਹਿੰਦੇ ਅੰਮ੍ਰਿਤ ਛੱਕਣ ਨਾਲ ਆਲਸ ਵੀ ਦੂਰ ਹੁੰਦਾ, ਉੱਤਮ ਪ੍ਰਗਟ ਹੁੰਦਾ। ਜਦੋਂ ਵੀਰ ਆਸਣ ਚ ਬਹਿੰਦਾ ਨਾ ਬੰਦਾ, ਕਹਿੰਦੇ ਉਸ ਵੇਲੇ ਆਲਸ ਦੂਰ ਹੁੰਦਾ, ਅੰਦਰ ਉੱਦਮ ਪ੍ਰਗਟ ਹੁੰਦਾ। ਤੇ ਜੇ ਕੋਈ ਅੰਮ੍ਰਿਤ ਛਕਣ ਤੋਂ ਬਾਅਦ ਅਸਲੀਅਤ ਦੇ ਵਿੱਚ ਆਪਣਾ ਆਪ ਸਰੈਂਡਰ ਕਰ ਦੇਵੇ ਨਾ, ਇਹਦੇ ਸਦਕਾ ਅੰਮ੍ਰਿਤ ਵੇਲਾ, ਨਾਮਦਾਨ, ਇਸ਼ਨਾਨ ਨਾਲ ਨਿਤਨੇਮ, ਇਹ ਸਾਰੀਆਂ ਚੀਜ਼ਾਂ ਦਾ ਸਦਕਾ ਪਿਆਰੇ ਉਹ ਹੁੰਦਾ। ਪਤਾ ਕੀ ਏ, ਉਹ ਸਿੱਖ ਨੂੰ ਕਲਗੀਧਰ ਬਾਪੂ ਦੇ ਚਰਨਾਂ ਵਿੱਚ ਥਾਂ ਮਿਲ ਜਾਂਦਾ। ਆਖੋ ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ, ਪਿਆਰ ਨਾਲ ਸਾਰੇ ਆਖੋ ਧੰਨ ਬਾਬਾ ਦੀਪ ਸਿੰਘ ਜੀ। ਤੇ ਕਹਿੰਦੇ ਅੰਮ੍ਰਿਤ ਛਕਣ ਦਾ ਸਦਕਾ ਵੱਡੀ ਕਿਰਪਾ ਇੱਕ ਹੋਰ ਵਰਤੋਂ ਦੀ, ਅੰਮ੍ਰਿਤ ਛਕ ਲਵੇ ਬੰਦਾ, ਤੇ ਅੰਮ੍ਰਿਤ ਛਕ ਕੇ ਨਾਮ ਅਭਿਆਸੀਆਂ ਦੀ ਸੰਗਤ ਵਿੱਚ ਬਵੇ, ਤੇ ਜਦੋਂ ਨਾਮ ਅਭਿਆਸੀਆਂ ਦੀ ਸੰਗਤ ਵਿੱਚ ਬਹਿ ਕੇ ਨਾਮ ਜਪਦਾ ਹੈ ਨਾ, ਤੇ ਫਿਰ ਪੱਕੇ ਤੌਰ ਤੇ ਇਹਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ। ਉਹ ਸੁੱਖ ਮਿਲਦੇ ਨੇ, ਬੰਦਾ ਭਾਵੇਂ ਮਰ ਜਾਵੇ ਉਹ ਸੁੱਖ ਤਾਂ ਵੀ ਨਾਲ ਨਿਭਦੇ ਨੇ, ਸਰੀਰ ਰਵੇ ਨਾ ਰਵੇ ਉਹ ਸੁੱਖ ਦਰਗਾਹ ਵਿੱਚ ਨਾਲ ਜਾਂਦੇ ਨੇ। ਆਖੋ ਵਾਹਿਗੁਰੂ ਜੀ, ਇਹ ਮੇਰੀ ਬੇਨਤੀ ਹੈ ਪਿਆਰਿਓ, 27 ਤਰੀਕ ਨੂੰ ਜਿਹੜਾ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ, ਅੰਮ੍ਰਿਤ ਛੱਕ ਕੇ ਗੁਰੂ ਦੀਆਂ ਮੋਹਰਾਂ ਲਵਾਓ, ਕੋਈ ਵੀ ਨਿਗੋਰਾ ਨਾ ਰਹਿ ਜਾਇਓ। ਸਵੇਰੇ 8:30 27 ਤਰੀਕ ਨੂੰ ਪਹੁੰਚਿਓ, ਕੇਸੀ ਇਸ਼ਨਾਨ ਕਰਕੇ ਕਕਾਰ ਪਾ ਕੇ, ਤੇ ਜਿਹੜਾ ਕਕਾਰ ਨਹੀਂ ਵੀ ਲੈ ਸਕਦਾ ਉਹਨੂੰ ਇੱਥੋਂ ਵੀ ਦਿੱਤੇ ਜਾਣਗੇ। ਔਰ 10 ਠੀਕ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ, ਸਭ ਨੇ ਗੁਰੂ ਦੀਆਂ ਮੋਹਰਾਂ ਲਵਾਉਣੀਆਂ, ਹੋਰਨਾਂ ਨੂੰ ਵੀ ਪ੍ਰੇਰਨਾ ਕਰਿਓ। ਕੱਲ ਦੇ ਦਿਮਾਨ ਵਿੱਚ ਫਿਰ ਤੁਹਾਡੇ ਦੀਦਾਰ ਮੇਰਾ ਸਤਿਗੁਰੂ ਕਰਵਾਵੇ। ਪਿਆਰ ਸਹਿਤ ਸਾਰੀ ਸੰਗਤ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ, ਸਤਸੰਗ ਜੀ, ਆਪ ਜੀਆਂ ਦੇ ਚਰਨਾਂ ਵਿੱਚ ਬੇਨਤੀ, ਜਦੋਂ ਵੀ ਅੰਮ੍ਰਿਤਸਰ ਸਾਹਿਬ ਆਓ, ਜਿੰਨੀ ਵਾਰੀ ਵੀ ਆਓ, 3-4 ਘੰਟੇ ਦਾ ਸਮਾਂ ਵੱਧ ਕੱਢ ਕੇ ਆਇਆ ਕਰੋ, ਆਪਣੀਆਂ ਅੱਖਾਂ ਨਾਲ ਆ ਕੇ ਵੇਖੋ ਤੁਹਾਡਾ ਦਿੱਤਾ ਹੋਇਆ ਕਿਣਕਾ ਕਿਣਕਾ, ਤੁਹਾਡਾ ਦਿੱਤਾ ਹੋਇਆ ਦਸਵੰਧ ਲੱਗ ਕਿੱਥੇ ਕਿੱਥੇ ਰਿਹਾ। ਮੈਨੂੰ ਪੱਕਾ ਵਿਸ਼ਵਾਸ ਹੈ ਜਦੋਂ ਆਓਗੇ ਨਾ ਰਾਮ ਤੀਰਥ ਰੋਡ ਤੇ, ਜੋ ਤੁਹਾਡਾ ਦਾਤਾ ਬੰਦੀ ਛੋੜ ਪਬਲਿਕ ਸਕੂਲ ਬਣਿਆ, ਜਦੋਂ ਆ ਕੇ ਤੱਕੋਗੇ ਉਸ ਸਕੂਲ ਵਿੱਚ ਗ੍ਰੰਥੀ ਸਿੰਘਾਂ ਦੇ ਬੱਚੇ, ਵਿਧਵਾ ਬੀਬੀਆਂ ਦੇ ਬੱਚੇ, ਔਰ ਜਿਨ੍ਹਾਂ ਦੀਆਂ 3 ਬੇਟੀਆਂ ਨੇ ਉਹਨਾਂ ਨੂੰ ਬਿਲਕੁਲ ਫ੍ਰੀ ਸਿੱਖਿਆ ਦਿੱਤੀ ਜਾ ਰਹੀ, ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ, ਤੁਹਾਨੂੰ ਸਕੂਨ ਮਿਲੇਗਾ। ਸ਼ੁਕਰ ਹੈ ਦਾਤਿਆ, ਉਹ ਬੱਚਿਆਂ ਦੀ ਪੜ੍ਹਾਈ ਦੇ ਲਈ ਸਾਡਾ ਦਸਵੰਧ ਲੱਗ ਰਿਹਾ, ਜਿਨ੍ਹਾਂ ਦੇ ਘਰ ਰੋਜ਼ੀ ਰੋਟੀ ਦਾ ਇੰਨਾ ਲੰਬਾ ਚੌੜਾ ਸਾਧਨ ਨਹੀਂ, ਔਰ ਮਨ ਦੀ ਇੰਨੀ ਦੀ ਜੇ ਇਸ ਸਕੂਲ ਦੇ ਵਿੱਚ ਜਿੱਥੇ ਬੱਚੇ ਦੁਨਿਆਵੀ ਪੜ੍ਹਾਈ ਕਰਨ ਆ ਕੇ ਕਦੀ ਤੱਕਿਓ, ਛੋਟੇ ਛੋਟੇ ਬੱਚੇ, ਪਲੇ ਪੈਨ ਦੇ ਬੱਚੇ ਵੀ ਅਰਦਾਸ ਕਰਦੇ ਨੇ, ਛੋਟੇ ਛੋਟੇ ਬੱਚੇ ਆਪਣੀ ਉਮਰ ਦੇ ਮੁਤਾਬਕ ਉਹਨਾਂ ਨੂੰ ਸਿਲੇਬਸ ਦਿੱਤਾ ਗਿਆ, ਬਕਾਇਦਾ ਸਾਡੀਆਂ ਜੋ ਸਿਲੇਬਸ ਦੀਆਂ ਧਾਰਮਿਕ ਪੁਸਤਕਾਂ ਲਗਾਈਆਂ ਗਈਆਂ ਨੇ, ਔਰ ਮਨ ਦੀ ਰੀਝ ਜਿੱਥੇ ਇਸ ਸਕੂਲ ਵਿੱਚ ਪੜ੍ਹ ਰਿਹਾ ਵਿਦਿਆਰਥੀ, 10ਵੀਂ ਕਲਾਸ ਦਾ ਵਿਦਿਆਰਥੀ ਅਮਰੀਕਾ ਦੀ ਅੰਬੈਸੀ ਦੇ ਵਿੱਚ ਇੰਗਲਿਸ਼ ਦੇ ਵਿੱਚ ਇੰਟਰਵਿਊ ਦੇਵੇ, ਉੱਥੇ ਮਨ ਦੀ ਭਾਵਨਾ ਹੈ 10ਵੀਂ ਕਲਾਸ ਦਾ ਜਿਹੜਾ ਵਿਦਿਆਰਥੀ ਉਹਨੂੰ ਅੰਮ੍ਰਿਤ ਵੇਲੇ ਦੀਆਂ 5 ਬਾਣੀਆਂ, ਰਹਿਰਾ ਸਾਹਿਬ ਜੀ ਦੀ ਬਾਣੀ, ਕੀਰਤਨ ਸੋਹਲੇ ਦੀ ਬਾਣੀ, ਇਹ ਸਾਰੀਆਂ ਬਾਣੀਆਂ ਉਹਨਾਂ ਨੂੰ ਕੰਠ ਹੋ ਜਾਣ, ਆ ਕੇ ਕਦੀ ਤੱਕੋ, ਮਨ ਨੂੰ ਬੜੀ ਸ਼ਾਂਤੀ ਮਿਲੇਗੀ। ਆ ਕੇ ਵੇਖੋ, ਜਦੋਂ ਤੁਸੀਂ ਆ ਕੇ ਤੱਕੋਗੇ ਨਾ, ਮੈਨੂੰ ਵਿਸ਼ਵਾਸ ਹੈ ਤੁਹਾਨੂੰ ਇੰਨੀ ਸ਼ਾਂਤੀ ਮਿਲੇਗੀ, ਤੁਸੀਂ ਅਰਦਾਸ ਕਰੋਗੇ ਕਿ ਦਾਤਿਆ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਇਹ ਤੂੰ ਸਾਡਾ ਦਿੱਤਾ ਹੋਇਆ ਦਸਵੰਧ ਸਹੀ ਟਿਕਾਣੇ ਤੇ ਲਵਾ ਰਹੇ ਹਾਂ। ਇਸੇ ਜਗ੍ਹਾ ਦੇ ਉੱਤੇ ਜੋ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਹਸਪਤਾਲ ਬਣਿਆ, ਜਿਸ ਹਸਪਤਾਲ ਦੇ ਵਿੱਚ 20 ਰੁਪਿਆਂ ਦੀ ਪਰਚੀ 'ਚ 2 ਦਿਨ ਦੀ ਦਵਾਈ ਦਿੱਤੀ ਜਾਂਦੀ, ਜਿਹੜੀ ਦਵਾਈ ਮੰਨ ਲਓ ਬਾਜ਼ਾਰੋਂ 100 ਦੀ ਮਿਲਣੀ ਹੈ, 30 ਦੀ ਦਿੱਤੀ ਜਾਂਦੀ, ਡਿਜੀਟਲ ਐਕਸਰੇ 113 ਰੁਪਏ 'ਚ, ਨਾਲ ਪਿਆਰੇ ਉਹ ਲੈਬੋਰਟਰੀ ਦੇ ਜਿੰਨੇ ਟੈਸਟ ਨੇ ਉਹ ਲਾਗਤ ਮੁੱਲ ਨਾਲ ਹੁੰਦੇ ਨੇ, ਤੇ ਜਿਹੜਾ ਆਪਣੇ ਮੂੰਹੋਂ ਕਹਿ ਦੇਵੇ ਮੈਂ ਦੇ ਨਹੀਂ ਸਕਦਾ, ਉਹਦੇ ਲਈ ਇੱਥੇ ਇਲਾਜ ਬਿਲਕੁਲ ਫ੍ਰੀ ਹੈ।
ਜਦੋਂ ਤੁਸੀਂ ਆਓਗੇ ਤੁਹਾਡੇ ਅੰਦਰੋਂ ਸ਼ੁਕਰਾਨਾ ਨਿਕਲੇਗਾ ਦਾਤਿਆ, ਸ਼ੁਕਰ ਹੈ ਸਾਡਾ ਦਸਮੰਦ ਲੋੜਵੰਦਾਂ ਦੀਆਂ ਦਵਾਈਆਂ ਦੇ ਉੱਤੇ ਲੱਗ ਰਿਹਾ। ਆ ਕੇ ਤੱਕੋ ਇੱਥੇ ਕਿਵੇਂ ਹਰ ਮਹੀਨੇ ਦੀ 26 ਤਰੀਕ ਨੂੰ ਵਿਧਵਾ ਬੀਬੀਆਂ ਨੂੰ ਫ੍ਰੀ ਰਾਸ਼ਨ ਦੇਣ ਦੀ ਸੇਵਾ ਕੀਤੀ ਜਾ ਰਹੀ। ਉਹ ਵਿਧਵਾ ਬੀਬੀਆਂ ਜਿਨ੍ਹਾਂ ਦੇ ਸਿਰ ਦੇ ਉੱਤੇ ਪਤੀ ਦਾ ਸਾਇਆ ਨਹੀਂ, ਔਰ ਜਦੋਂ ਉਹਨਾਂ ਦੇ ਘਰਾਂ ਦੇ ਵਿੱਚ ਤੁਹਾਡੀ ਮਾਇਆ ਦੇ ਨਾਲ ਰੋਟੀ ਬਣਦੀ ਹੈ, ਦਾਲ ਬਣਦੀ ਹੈ, ਚਾਵਲ ਬਣਦੇ ਨੇ, ਉਹ ਬਰਕਤਾਂ ਤੁਹਾਨੂੰ ਪੈਂਦੀਆਂ। ਇਸੇ ਜਗ੍ਹਾ ਦੇ ਉੱਤੇ ਹੀ ਗੁਰੂ ਬਾਬਾ ਨਾਨਕ ਜੀ ਦੀ ਰਸੋਈ 2000 ਤੋਂ ਵੀ ਵੱਧ ਪ੍ਰੇਮੀ ਰੋਜ਼ਾਨਾ ਪ੍ਰਸ਼ਾਦਾ ਛਕਦੇ ਨੇ। ਅੰਨ ਦਾਨ ਦੇ ਵਿੱਚ ਵੀ ਤੁਹਾਡੀ ਇਹ ਮਾਇਆ ਵਰਤੀ ਜਾਂਦੀ ਹੈ। ਔਰ ਗੁਰੂ ਬਾਬਾ ਨਾਨਕ ਜੀ ਦੀ ਚੱਲਦੀ ਫਿਰਦੀ ਰਸੋਈ, ਉਹ ਗੱਡੀ ਬਣਾਈ ਹੈ, ਜਿੱਥੇ ਜਿੱਥੇ ਵੀ ਲੋੜ ਹੁੰਦੀ ਹੈ ਉਹ ਗੱਡੀ ਦੇ ਰਾਹੀਂ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਪਹੁੰਚਾਇਆ ਜਾਂਦਾ ਹੈ। ਇਸੇ ਜਗ੍ਹਾ ਦੇ ਉੱਤੇ ਸਾਡੇ ਪੰਥ ਦਾ ਪ੍ਰਚਾਰ ਹੋਰ ਵਧੇ, ਪੰਥ ਦਾ ਪ੍ਰਚਾਰ ਪ੍ਰਸਾਰ ਹੋਰ ਵਧੇ, ਗੁਰਮਤ ਦਾ ਪ੍ਰਸਾਰ ਹੋਰ ਵਧੇ, ਇਸੇ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਬਾਬਾ ਦੀਪ ਸਿੰਘ ਜੀ ਗੁਰਮਤ ਗਿਆਨ ਸੰਗੀਤ ਅਕੈਡਮੀ ਬਣਾਈ ਗਈ। 2 ਸਾਲਾਂ ਦਾ ਲੜਕਿਆਂ ਦਾ ਕੋਰਸ ਹੈ, ਜਿਸ ਕੋਰਸ ਦੇ ਵਿੱਚ ਕੀਰਤਨ ਦੀ ਸਿਖਲਾਈ, ਤਬਲੇ ਦੀ ਸਿਖਲਾਈ, ਗੁਰਬਾਣੀ ਦੀ ਸੰਥਿਆ ਔਰ ਅੰਮ੍ਰਿਤ ਵੇਲੇ ਦੀ ਸੰਭਾਲ, ਸੰਧਿਆ ਦੇ ਸਮੇਂ ਦੀ ਸੰਭਾਲ, ਜਿੱਥੇ ਗੁਰਮਤ ਦੀ ਪੜ੍ਹਾਈ ਕਰਵਾਈ ਜਾ ਰਹੀ ਇਸ ਅਕੈਡਮੀ ਦੇ ਵਿੱਚ, ਉੱਥੇ ਬੱਚਿਆਂ ਦੀ ਸਿਹਤ ਵੱਲ ਰਹੇ, ਜਿਮ ਦਾ ਪ੍ਰਬੰਧ ਵੀ, ਘੋੜ ਸਵਾਰੀ ਦਾ ਪ੍ਰਬੰਧ ਵੀ, ਇਹ ਸਾਰਾ ਕੁਝ ਬਿਲਕੁਲ ਨਿਸ਼ਕਾਮ ਇੱਥੇ ਮੁਹੱਈਆ ਕਰਵਾਇਆ ਗਿਆ। ਕਦੀ ਆ ਕੇ ਆਪਣੀਆਂ ਅੱਖਾਂ ਨਾਲ ਤੱਕੋ ਔਰ ਸ਼ੁਕਰਾਨਾ ਨਿਕਲੇਗਾ ਦਾਤਿਆ, ਸਾਡੇ ਦਿੱਤੇ ਹੋਏ ਦਸਮੰਦ ਦੇ ਨਾਲ ਕਿਵੇਂ ਇਹ ਬੱਚੇ ਗੁਰਮਤ ਦੀ ਪੜ੍ਹਾਈ, ਗੁਰਮਤ ਦੀ ਸਿੱਖਿਆ ਲੈ ਰਹੇ ਨੇ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਚਾਰਕ ਬਣਨਾ ਹੈ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਹੋਰਨਾਂ ਨੂੰ ਜੋੜਨ ਦਾ ਕੰਮ ਕਰਨਾ ਹੈ। ਇਹ ਤੁਹਾਡੀ ਮਾਇਆ ਇਹਨਾਂ ਕਾਰਜਾਂ ਲਈ ਵਰਤੀ ਜਾਂਦੀ ਹੈ। ਔਰ ਮੈਨੂੰ ਬੜੀ ਇਹ ਦੱਸਦਿਆਂ ਹੋਇਆਂ ਖੁਸ਼ੀ ਮਹਿਸੂਸ ਹੋ ਰਹੀ, ਬਾਬਾ ਦੀਪ ਸਿੰਘ ਚੈਰੀਟੇਬਲ ਟਰੱਸਟ ਯੂਨਿਟ ਨੰਬਰ 2 ਸਤਿਗੁਰਾਂ ਨੇ ਦਿੱਤਾ ਬਿਲਕੁਲ ਨਾਲ ਹੀ ਰਾਮ ਤੀਰਥ ਰੋਡ ਦੇ ਉੱਤੇ, ਜਿੱਥੇ ਪੰਛੀਆਂ ਨੂੰ ਦਾਣਾ ਪਾਉਣਾ, ਖਾਣਾ ਪਾਉਣਾ ਔਰ ਪੰਛੀਆਂ ਦੇ ਇਲਾਜ ਦਾ ਪ੍ਰਬੰਧ ਉਹ ਹਸਪਤਾਲ ਬਣਨਾ, ਜੀ ਦਇਆ ਪ੍ਰਮਾਨ ਪਾਰਕ। ਇਸੇ ਜਗ੍ਹਾ ਦੇ ਉੱਤੇ ਬਾਹਰੋਂ ਆਉਣ ਵਾਲੀਆਂ ਸੰਗਤਾਂ ਲਈ ਸਰਾਂ ਦਾ ਪ੍ਰਬੰਧ, ਮਨ ਦੀ ਬੜੀ ਰੀਝ ਹੈ ਕਿ ਤੁਸੀਂ ਜਦੋਂ ਵੀ ਆਓ 5 ਦਿਨ ਰਹੋ, 10 ਦਿਨ ਰਹੋ, ਕੁਦਰਤੀ ਨਜ਼ਾਰਿਆਂ ਦਾ ਆਨੰਦ ਮਾਣੋ, ਭਗਤੀ ਕਰੋ, ਬੰਦਗੀ ਕਰੋ। ਇੱਥੇ ਗੱਡੀਆਂ ਲਾ ਦਿੱਤੀਆਂ ਜਾਣ ਜੋ ਤੁਹਾਨੂੰ ਦਰਬਾਰ ਸਾਹਿਬ ਵੀ ਦਰਸ਼ਨ ਕਰਾ ਕੇ ਲਿਆਇਆ ਕਰਨ, ਫਿਰ ਉੱਥੋਂ ਵਾਪਸ ਲਿਆਇਆ ਕਰਨ। 10-15 ਦਿਨ ਰੁਕੋ, 20 ਦਿਨ ਰੁਕੋ, ਜੋ ਤੁਹਾਡਾ ਦਿਲ ਕਰਦਾ ਇੱਥੇ ਆ ਕੇ ਤੁਸੀਂ ਹੱਥੀਂ ਸੇਵਾ ਵੀ ਕਰੋ। ਇਸੇ ਚੀਜ਼ ਨੂੰ ਮੁੱਖ ਰੱਖ ਕੇ ਸਰਾਂ ਬਣਾਈ ਜਾ ਰਹੀ ਉੱਥੇ, ਔਰ ਗੁਰਦੁਆਰਾ ਸਾਹਿਬ ਵੀ ਅਜੇ ਇਹ ਸੇਵਾਵਾਂ ਪ੍ਰਾਰੰਭਤਾ ਦੇ ਵੱਲ ਨੇ। ਔਰ ਮੈਂ ਇਹ ਦੱਸਦਿਆਂ ਖੁਸ਼ੀ ਮਹਿਸੂਸ ਕਰ ਰਹੇ ਹਾਂ, 27 ਅਕਤੂਬਰ ਨੂੰ ਯਤਨ ਕਰ ਰਹੇ ਇਹ ਜੀ ਦਇਆ ਪ੍ਰਮਾਨ ਪਾਰਕ ਦਾ ਮਹੂਰਤ ਕਰਦੇ ਹੀ ਹੈ। ਔਰ ਅਜੇ ਇਹ ਸੇਵਾਵਾਂ ਪਿਤਾ ਜੀ ਦੀ ਮਿਹਰ ਦੇ ਨਾਲ ਪ੍ਰਾਰੰਭਤਾ ਦੇ ਵੱਲ ਨੇ, ਅਤੇ ਸਤਿਗੁਰਾਂ ਨੇ ਕਿਰਪਾ ਕੀਤੀ, ਅੱਡਾ ਗੋਪਾਲਪੁਰਾ ਪਟਾਲਾ ਰੋਡ ਮੇਨ ਰੋਡ ਦੇ ਉੱਤੇ ਹੀ ਜੋ ਨਵੀਂ ਜਗ੍ਹਾ ਬਖਸ਼ਿਸ਼ ਕੀਤੀ ਬਾਬਾ ਦੀਪ ਸਿੰਘ ਚੈਰੀਟੇਬਲ ਟਰੱਸਟ ਯੂਨਿਟ ਨੰਬਰ 3, ਜਿਸ ਜਗ੍ਹਾ 'ਤੇ ਸਕੂਲ ਬਣਨਾ, ਹਸਪਤਾਲ ਬਣਨਾ, ਗੁਰੂ ਬਾਬਾ ਨਾਨਕ ਜੀ ਦੀ ਰਸੋਈ ਅਤੇ ਹੋਰ ਬੇਅੰਤ ਕਾਰਜ, ਦੋ ਚੀਜ਼ਾਂ ਨੂੰ ਵੈਸੇ ਲੈ ਕੇ ਮੁੱਖ ਤੌਰ ਦੇ ਉੱਤੇ ਚੱਲ ਰਹੇ ਹਾਂ, ਐਜੂਕੇਸ਼ਨ ਨੂੰ ਅਤੇ ਹੈਲਥ ਨੂੰ। ਦੋਵੇਂ ਚੀਜ਼ਾਂ ਮਾਇਆ ਪੱਖੋਂ ਸਸਤੀਆਂ ਕਰ ਦਿਓ ਪਰ ਹੋਣ ਟੌਪ ਕਲਾਸ, ਫਿਰ ਸਾਨੂੰ ਅਗਾਂਹ ਵਧਣ ਤੋਂ ਕੋਈ ਰੋਕ ਨਹੀਂ ਸਕਦਾ। ਇਹ ਮੇਰੀ ਬੇਨਤੀ ਹੈ ਪਿਆਰਿਓ, ਆਪ ਜੀ ਇਹ ਸੇਵਾਵਾਂ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਇਓ। 2500 ਰੁਪਈਆ ਇੱਕ ਗਜ ਦੀ ਸੇਵਾ ਰੱਖੀ ਹੋਈ ਨਵੀਂ ਜਗ੍ਹਾ ਦੀ, ਕਿਉਂਕਿ ਦਸੰਬਰ ਦੇ ਮਹੀਨੇ ਉਹਦੀ ਰਜਿਸਟਰੀ ਹੈ, 2500 ਰੁਪਇਆ ਇੱਕ ਗਜ ਦੀ ਸੇਵਾ ਰੱਖੀ, ਇੱਕ ਇੱਕ ਦੋ ਦੋ ਪੰਜ ਪੰਜ ਗਜ ਦੀ ਸੇਵਾ ਤੁਸੀਂ ਸਾਰਿਆਂ ਨੇ ਤੇ ਕਰਨੀ, ਹੋਰਨਾਂ ਨੂੰ ਵੀ ਜ਼ਰੂਰ ਪ੍ਰੇਰਨਾ ਕਰਿਓ। ਔਰ ਪੱਕੇ ਮਹੀਨਾਵਾਰੀ ਡੋਨਰ ਬਣ ਜਾਓ ਕਿ ਇੰਨੀ ਸੇਵਾ ਅਸੀਂ ਹਰ ਮਹੀਨੇ ਟਰੱਸਟ ਨੂੰ ਭੇਜਣੀ। ਸਾਰੇ ਨੰਬਰ ਤੁਹਾਡੀ ਟੀਵੀ ਸਕਰੀਨ 'ਤੇ ਆ ਰਹੇ ਨੇ, ਜਿਹੜੇ ਅਕਾਊਂਟਾਂ ਦੇ ਵਿੱਚ ਤੁਸੀਂ ਸੇਵਾ ਪਾਉਣੀ ਹੈ ਟਰੱਸਟ ਦੇ ਅਕਾਊਂਟ ਵੀ ਤੁਹਾਡੇ ਟੀਵੀ ਸਕਰੀਨ 'ਤੇ ਆ ਰਹੇ ਨੇ, ਸਕਰੀਨਸ਼ੋਟ ਲੈ ਲਓ। ਅਤੇ ਇਹ ਮੇਰੀ ਬੇਨਤੀ, ਪੱਕੇ ਮਹੀਨਾਵਾਰੀ ਡੋਨਰ ਬਣ ਜਾਓ, ਇੰਨੀ ਸੇਵਾ ਅਸੀਂ ਭੇਜਣੀ ਹੀ ਭੇਜਣੀ ਹੈ, ਕਿਉਂਕਿ ਮੇਰੇ ਮਨ ਦੀ ਰੀਝ ਹੈ ਘੱਟ ਤੋਂ ਘੱਟ 113 ਯੂਨਿਟ, ਪਰ ਮੈਨੂੰ ਇੰਨਾ ਵਿਸ਼ਵਾਸ ਜਦੋਂ ਤੁਸੀਂ ਪੱਕੇ ਤੌਰ 'ਤੇ ਮੈਂਬਰ ਬਣ ਜਾਓਗੇ ਨਾ, ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿਓਗੇ, ਇਹ ਡਬਲ ਟ੍ਰਿਪਲ ਯੂਨਿਟ ਹੋ ਜਾਣੇ ਨੇ। ਇਹ ਮੇਰੀ ਬੇਨਤੀ, ਸਾਰਿਆਂ ਨੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਣਾ, ਪੱਕੇ ਮਹੀਨਾਵਾਰੀ ਡੋਨਰ ਵੀ ਬਣਨਾ, ਔਰ ਇਹ ਸੇਵਾ ਤੁਸੀਂ ਸਾਨੂੰ ਪੇਟੀਐਮ, ਗੂਗਲ ਪੇ, ਫੋਨਪੇ ਵੀ ਕਰ ਸਕਦੇ, ਸਾਰੇ ਨੰਬਰ ਟੀਵੀ ਸਕਰੀਨ ਦੇ ਉੱਤੇ ਤੁਹਾਡੇ ਆ ਰਹੇ ਨੇ।
आप जी नंबर नोट करके साडा फोन जावे ना जावे साडा मैसेज तुहानू जावे ना जावे ये पक्के तुसी परिवारक मैंबर होने का सबूत दिओ पक्के तुसी मैंबर बन के अपनी सेवा हर महीने भेजो ता जो ये सेवावां निरंतरता दे नाल जारी रहन वाहिगुरु जी का खालसा वाहिगुरु जी की फतेह वाहिगुरु जी का खालसा वाहिगुरु जी की फतेह धन गुरु रामदास जी धन बाबा दीप सिंह जी सत्संग जी आप जिया ने जिवें दास की पहली किताब सभे जी संभाल अपनी मेहर कर बड़ा ही उस किताब नूं प्यार दिता हजारां दे हिसाब नाल उह किताब नूं खरीदिया भी प्रचार हित उस किताब नूं वंडिया भी ते तुहाडे हुकम नूं मुख रखदिया होया ये दास की दूसरी किताब साजनो तू मीत मेरा ये रिलीज़ हुई है और इस किताब दे विच भी कीर्तना दे उतारे ने जिवें तुसी कीर्तन सरवण करते हो ना बस उस तरह एक एक लफज इस किताब दे विच लिखिया होया जदों तुसी पढ़ोगे किताब नूं तुहानू इदां दी फीलिंग आएगी जिवें असी कीर्तन कर रहे हैं कीर्तन सुन रहे हैं ते ये मैं बेनती करदा एक किताब नूं अपने पढ़न वास्ते ते मंगवायो अगां वंडन वास्ते कोई बच्चे दा जन्मदिन जां किसी दी कोई मैरिज एनिवर्सरी है घर दे विच कोई भी तुहाडे प्रोग्राम है ये खुशी दे विच ये प्रचार करियो तुसी किताब नूं घर घर दे विच पहुंचायो गुरमत का प्रचार घर घर के पहुँचायो नंबर थोड़े टीवी स्क्रीन के उत्ते आ रहा है 9879509004 इस नंबर से आप जी संपर्क करके किताब अपने लिए भी अगां वंडन लिए भी मंगवा सकते हो यह बेनती प्रवान करो वाहिगुरु जी का खालसा वाहिगुरु जी की फतेह भाई अमनदीप सिंह जी ने आप जी सोशल मीडिया से भी फॉलो कर सकते हो जी भाई साहिब दे रोजाना दे समागमां दी जानकारी अते आप सवरो परिवार सवारो समाज आपे ही सवर जाएगा इस प्रचार दा हिस्सा बनन दे लई आप जी 7274000061 इस नंबर ते अपना नाम अते अपने शहर दा नाम लिख के व्हाट्सएप करो अते ए नंबर भी अपने मोबाइल ते सेव करन दी कृपालता करो जी धन्यवाद।